Khalsa Aid outreached Turkey to facilitate the earthquake-affected families. It's very cold over there and the people are in deep trouble. It's called a true humanity gesture. Everyone has a problem. It is our duty to facilitate each other in turbulent time as we are made for each other. ਉਸ ਦੇ ਵਿੱਚ ਸੌਣ ਨੂੰ ਡਰਦੇ ਆ ਲੋਕ, ਸੋ ਕੰਬਣ ਦੀ ਬਹੁਤ ਲੋੜ ਇੱਥੇ। ਅਸੀਂ ਇੱਕਦਮ ਹੀ ਸਾਰਾ ਸੰਬੰਧ ਕਰ ਦਿੱਤਾ। ਸਾਡੀ ਜਿਹੜੀ ਕੋਆਰਡੀਨੇਟਰ ਹੈ ਰਾਕ ਦੀ ਸੂਜ਼ਨ ਇੱਥੇ, ਇਹਨੇ ਕੱਲ੍ਹ ਪਰਸੋਂ ਟੀਮ ਲਿਆ ਕੇ ਸਾਰਾ ਕੁਝ ਸ਼ੁਰੂ, ਕੱਲ੍ਹ ਨੂੰ ਲੰਗਰ ਵੀ ਸ਼ੁਰੂ ਇੱਥੇ ਹੋ ਜਾਣਾ, ਗੁਰੂ ਕਾ ਲੰਗਰ, ਕਿਉਂਕਿ ਇੱਥੇ ਲੋਕਾਂ ਨੂੰ ਗਰਮ ਖਾਣੇ ਦੀ ਬਹੁਤ ਲੋੜ ਆ। ਇਹ ਜਿਹੜਾ ਵੱਡਾ ਟਰੱਕ ਇੱਥੇ ਆਇਆ ਸੀ ਸਵੇਰੇ, ਅਤੇ ਨਾਲ ਚਮਕੌਰ ਸਿੰਘ ਮੇਰੇ ਨਾਲ ਆਇਆ ਇੰਗਲੈਂਡ ਤੋਂ, ਅਤੇ ਉਹ ਸਾਡੀ ਇੱਥੇ ਲੋਕਲ ਟੀਮ ਲੱਗੀ ਉਹ ਨਾਲ ਜਿਹੜੀ। ਇਹ ਦੇਖੋ ਇਹ ਕੰਬਲ ਜਿੱਦਾਂ ਹੁਣ ਇੱਥੇ ਤਿਆਰ ਕਰ ਰਹੇ, ਇੱਥੇ ਸਟੋਰ ਕਰ ਰਹੇ ਆ। ਇਹ ਅੱਜ ਰਾਤ ਨੂੰ ਅਤੇ ਕੱਲ੍ਹ ਨੂੰ ਲੋਕਾਂ ਨੂੰ ਦੇਣ ਆਪਣਾ। ਸੋ ਦੀਜ਼ ਬਲੈਂਕੇਟਸ ਆਰ ਬੀਇੰਗ stored in this warehouse with a local organization in Turkey. ਅਸੀਂ ਹੁਣੇ ਆਏ ਆ, ਅੱਧਾ ਘੰਟਾ ਹੋਇਆ, ਅਤੇ ਥੱਕੇ ਸਾਨੂੰ 25-26 ਘੰਟੇ ਲੱਗੇ ਇੱਥੇ ਪਹੁੰਚਣ ਨੂੰ ਅੱਜ ਇੰਗਲੈਂਡ ਤੋਂ, ਕਿਉਂਕਿ ਇੱਕ ਲਾਸਟ ਮਿਨਟ ਇੱਕਦਮ ਸਾਨੂੰ ਟਿਕਟ ਲੈਣੀ। ਟਰੱਕ ਵੱਡਾ ਦੇਖੋ ਕਿੰਨਾ, ਕਿਉਂ how big the truck is। ਇਹ ਜਦੋਂ ਤੁਸੀਂ ਖਾਲਸਾ ਦੀ ਗੱਲ ਕਰਦੇ, ਇੱਥੇ ਜਦੋਂ ਦੁਨੀਆ ਦੇ ਵਿੱਚ ਹੁਣ ਕੋਈ ਖਾਲਸਾ ਨਾਲ ਲੱਗਦਾ ਨਾ, ਉਹਨੂੰ ਪਤਾ ਵੀ ਖਾਲਸਾ ਇੱਕਦਮ ਰਿਐਕਟ ਕਰਦੀ ਆ। ਖਾਲਸਾ ਏਡ ਇੱਕ ਜਥੇਬੰਦੀ ਬਣ ਗਈ ਦੁਨੀਆ ਦੀ, ਇਕੱਲੇ ਸਿੱਖਾਂ ਨੂੰ ਨਹੀਂ ਪਤਾ ਪਰ ਸਾਰਿਆਂ ਨੂੰ ਪਤਾ। ਉੱਥੇ ਪਹੁੰਚ ਗਈ ਛਲੋੜਿਆ। ਦੇਖੋ ਹੁਣ 24 ਘੰਟੇ ਸਾਡੀ ਟੀਮ ਪਹੁੰਚ ਗਈ ਕੱਲ੍ਹ ਇੱਥੇ, ਅਤੇ ਹੁਣ ਅਸੀਂ ਇੱਥੇ ਪਹੁੰਚ ਗਏ ਹਾਂ, ਅਤੇ ਉਹ ਸਾਡੀਆਂ ਲੰਡਨ ਤੋਂ ਹੋਰ ਟੀਮਾਂ ਆ ਰਹੀਆਂ। ਠੰਡ ਬਹੁਤ ਇੱਥੇ, ਮਸੀਂ ਖੜਾ ਹੁੰਦਾ ਮੇਰੇ ਕੋਲ।